ਪਰ ਇਸ ਨੇ ਉਸਦੀ ਸ਼ਰੀਅਤ ਨਹੀਂ ਖਰਾਬ ਕੀਤੀ ਕਿ ਉਸਨੂੰ ਮਾਨਸਿਕ ਤੌਰ ਤੇ ਇੰਨਾ ਬਿਮਾਰ ਕੀਤਾ ਕਿ ਉਹਨੂੰ ਦਿਮਾਗੀ ਦੌਰੇ ਪੈਣ ਲੱਗ ਪਏ ਅਤੇ ਜਿਸ ਦਾ ਇਲਾਜ ਮਾਨਯੋਗ ਸਿਵਲ ਹਸਪਤਾਲ ਪਹਿਲਾਂ ਬਾਬੇ ਬਕਾਲੇ ਚੱਲਦਾ ਸੀ ਜਿੱਥੇ ਉਹਦੀ ਹਾਲਤ ਨੂੰ ਗੰਭੀਰ ਵੇਖਦਿਆਂ ਉਹਨੂੰ ਗੁਰੂ ਨਾਨਕ ਦੇਵ ਹਸਪਤਾਲ ਰੈਫਰ ਕਰ ਦਿੱਤਾ। ਤੁਹਾਡਾ ਨਾਮ ਜੀ? ਪ੍ਰੇਮ ਸਿੰਘ ਜੀ। ਕੀ ਮਸਲਾ ਹੋਇਆ ਜੀ? ਸਾਰਾ ਇਹ ਮਸਲਾ ਅੱਜ ਤੋਂ ਇਹ ਕਹਿੰਦਾ ਕਿ ਮੇਰੇ ਨਾਲ ਸਾਲ ਤੋਂ ਪਹਿਲਾਂ ਕੋਈ ਇੱਦਾਂ ਦੀ ਗੱਲਬਾਤ ਹੋਈ ਆ ਅਤੇ ਮੇਰੇ ਕੋਲ ਪੈਸੇ ਦਵਾਏ ਗਏ ਆ। ਉਸ ਵੇਲੇ ਨਾਨਿਮਾ ਮੌਜੂਦਾ ਸੀ, ਨਾਨਿਮੇ ਦੇ ਹੱਥ 'ਤੇ ਪੈਸੇ ਰੱਖੇ ਗਏ ਸੀ। ਫਿਰ ਇਹਨੇ ਇੱਧਰ ਉੱਧਰ ਦੇ ਦਬਾਅ ਪਾ ਕੇ ਸ਼ਾਸਤੀ ਤੌਰ ਕੋਲ 2 ਲੱਖ ਰੁਪਈਆ ਲਿਆ ਵਾ ਅਤੇ ਉਹਦੀ ਦਿਮਾਗੀ ਹਾਲਤ ਬਹੁਤ ਹੀ ਜ਼ਿਆਦਾ ਪਰੇਸ਼ਾਨੀ ਵੱਧ ਗਈ ਆ। ਫਿਰ 16 ਤਰੀਕ ਨੂੰ ਇਹਨੇ ਫੈਸਲਾ ਕੀਤਾ ਵਾ ਅਤੇ 18 ਤਰੀਕ ਨੂੰ ਵਾਇਰਲ ਕੀਤੀ ਆ ਵੀਡੀਓ ਅਤੇ ਫੇਸਬੁੱਕ 'ਤੇ ਵੀਡੀਓ 'ਤੇ ਸਾਰੇ ਥਾਂ ਬਾਹਰਲਿਆਂ ਮੁਲਕਾਂ 'ਚ ਇਸਨੂੰ ਫੋਨ ਆਏ ਆ ਇਹਦੇ ਯਾਰਾਂ ਦੋਸਤਾਂ ਦੇ ਅਤੇ ਇਹਨੇ ਟੈਨਸ਼ਨ ਜ਼ਿਆਦਾ ਲਈ ਆ ਅਤੇ ਇਹ ਫਿਰ ਬਾਬੇ ਬਕਾਲੇ ਅਸੀਂ ਹੋਸਪਿਟਲ ਵਿਖਾਲਿਆ। ਕਿਹੜਾ ਬੰਦਾ ਜੀ ਜਿਹੜਾ ਵੀਡੀਓ ਵਾਇਰਲ? ਵੀਡੀਓ ਵਾਇਰਲ ਬਲਵਿੰਦਰ ਫੌਜੀ ਆ ਜੀ ਖਲਚੀਆਂ ਤੋਂ। ਕੀ ਵਜ੍ਹਾ ਜੀ ਉਹ ਵੀਡੀਓ ਵਾਇਰਲ ਕਰਨ ਦੀ? ਆਉਂਦਾ ਮੇਰੇ ਨਾਲ ਠੱਗੀ ਮਾਰੀ ਆ ਅਤੇ ਇਹ ਸਾਬਤ ਕਰੇ ਵੀ ਠੱਗੀ ਕਾਹਦੇ ਵਾਸਤੇ ਮਾਰੀ, ਕੀ ਕੀਤਾ ਵਾ। ਅਸੀਂ ਉਹਨੂੰ ਕਿਹਾ ਵੀ ਕਿ ਇਹ ਸਾਡੇ ਮੁੰਡੇ ਨੇ ਇਹ ਕੰਮ ਨਹੀਂ ਕੀਤਾ, ਪਰ ਉਹਨੇ ਬਹੁਤ ਜ਼ਿਆਦਾ ਦਬਾਅ ਪਾ ਕੇ ਇੱਥੇ ਅਤੇ 2 ਲੱਖ ਰੁਪਈਆ ਲਿਆ ਵਾ 16 ਤਰੀਕ ਨੂੰ ਅਤੇ 18 ਤਰੀਕ ਨੂੰ ਇਹਦੀ ਵੀਡੀਓ ਪਾਤੀ ਆ ਅਤੇ ਇਹਨੂੰ 1-2 ਦਿਨਾਂ ਦੇ ਵਿੱਚ ਇਹ ਮੁੜ ਕੇ ਫਿਰ ਇੱਦਾਂ ਕਰਨ ਲੱਗ ਪਿਆ। ਕਿੰਨੇ ਬੱਚੇ ਨੇ ਤੁਹਾਡੇ? ਇਹਨਾਂ ਦੀਆਂ 3 ਬੇਟੀਆਂ ਜੀ, ਇੱਕ ਤਾਂ ਹੁਣ ਵੱਡੀ ਪ੍ਰਸ਼ਨ ਆਈ ਆ, ਪਹਿਲਾਂ ਜੋੜੀਆਂ। ਪੁਲਿਸ ਪ੍ਰਸ਼ਾਸਨ ਨੂੰ ਦੱਸਿਆ ਇਸ ਬਾਰੇ? ਹਾਂਜੀ ਹਾਂਜੀ, ਉਹਨਾਂ ਕੋਲ 26-3 ਦੀ ਇੱਥੇ ਦਰਖਾਸਤ ਆਈ ਆ ਬਾਬਾ ਬਕਾਲਾ ਚੌਂਕੀ। ਕੀ ਸੁਣਵਾਈ ਹੋਈ ਹੈ? ਸੁਣਵਾਈ ਉਹ ਇੱਕ ਦਿਨ ਬੈਠਕ ਹੋਈ ਆ ਉਹਨਾਂ ਨਾਲ, ਉਹ ਅੱਜ 20 ਤਰੀਕ ਦਾ ਟਾਈਮ ਲੈ ਕੇ ਗਿਆ ਸੀ, ਉਹ ਅੱਜ ਨਹੀਂ ਆਇਆ ਅਤੇ ਅੰਚਾਰ ਸਾਹਿਬ ਦੇ ਗਾੜੀ ਬੇਨਤੀ ਕਰਦੇ ਹਾਂ ਅਤੇ ਜਲਦ ਤੋਂ ਜਲਦ ਕਾਨੂੰਨੀ ਕਾਰਵਾਈ ਜੋ ਵੀ ਬਣਦੀ ਆ ਕੀਤੀ ਜਾਵੇ, ਕਿਉਂਕਿ ਸਾਨੂੰ ਸਾਡਾ ਇਨਸਾਫ ਦਵਾਇਆ ਜਾਵੇ। ਮੈਂ ਮੇਘਨਾਥ ਭਗਵਾਨ ਮਾਲ ਮਿਕਾਰੀ ਧਰਮ ਸਮਾਜ ਤੋਂ, ਸਾਡੀ ਸੰਸਥਾ ਦਾ ਜੋ ਕਿ ਤਹਿਸੀਲ ਬਾਬਾ ਬਕਾਲਾ ਦਾ ਪ੍ਰਧਾਨ ਪ੍ਰੇਮ ਸਿੰਘ, ਜਿਸ ਦਾ ਭਰਾ ਨਿਰਮਲ ਸਿੰਘ ਉਰਫ ਨਿੰਮਾ ਜੋ ਕਿ ਬਾਬਾ ਬਕਾਲਾ ਦਾ ਵਸਨੀਕ ਹੈ ਅਤੇ DJ ਚਲਾ ਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਸੀ, ਜਿਸ ਨੂੰ ਕਾਫੀ ਮਹੀਨਿਆਂ ਤੋਂ ਉਸਦਾ ਹੀ ਇੱਕ ਰਿਸ਼ਤੇਦਾਰ ਜਿਸ ਦਾ ਨਾਮ ਬਲਵਿੰਦਰ ਸਿੰਘ ਉਰਫ ਜਸਵਿੰਦਰ ਸਿੰਘ ਫੌਜੀ ਹੈ ਜੋ ਕਿ ਖਲਚੀਆਂ ਦਾ ਵਸਨੀਕ ਹੈ, ਉਸਨੇ ਇਹਨੂੰ ਇੰਨਾ ਮਾਨਸਿਕ ਤੌਰ 'ਤੇ ਪਰੇਸ਼ਾਨ ਕੀਤਾ ਅਤੇ ਮਾਨਸਿਕ ਪਰੇਸ਼ਾਨ ਕਰਕੇ ਵਿੱਚ ਮੋਹਤਰ ਬੰਦਿਆਂ ਨੇ 16-3-2019 ਨੂੰ ਇਸ ਪਾਸੋਂ ਦਬਾਅ ਹੇਠ 2 ਲੱਖ ਰੁਪਏ ਵਸੂਲ ਕੀਤਾ, ਜਿਸ ਦੀ ਰਾਜਨਾਮੇ ਦੀ ਕਾਪੀ ਵੀ ਸਾਡੇ ਪਾਸ ਮੌਜੂਦ ਹੈ। ਉਸ ਤੋਂ ਬਾਅਦ ਵਸੂਲ ਕਰਨ ਤੋਂ ਬਾਅਦ ਹੋਰ ਲਾਲਚ ਦੇ ਦੌਰਾਨ 18-3-2019 ਨੂੰ ਉਸ ਦੀ ਇੱਕ ਫੋਟੋ ਲਗਾ ਕੇ ਆਡੀਓ ਵਾਇਰਲ ਕੀਤਾ ਸੋਸ਼ਲ ਮੀਡੀਆ 'ਤੇ, ਵਟਸਅਪ, ਫੇਸਬੁੱਕ, ਇੰਸਟਾਗ੍ਰਾਮ, ਯੂਟਿਊਬ ਦੇ ਉੱਤੇ ਇਹ ਦੱਸਿਆ ਕਿ ਇਹ ਵਿਅਕਤੀ ਇੱਕ ਠੱਗ ਹੈ, ਜਦਕਿ ਨਿਰਮਲ ਸਿੰਘ ਉਰਫ ਨਿੰਮੇ 'ਤੇ ਅੱਜ ਤੱਕ ਕਿਸੇ ਵੀ ਪੰਜਾਬ ਦੇ ਥਾਣੇ 'ਤੇ ਕਿਸੇ ਵੀ ਕਿਸਮ ਦਾ ਕੋਈ ਵੀ ਮੁਕੱਦਮਾ ਦਰਜ ਨਹੀਂ ਹੈ ਅਤੇ ਪਾਕ ਅਤੇ ਫਾਕ ਛਵੀ ਵਾਲਾ ਵਿਅਕਤੀ ਹੈ, ਜਿਸ ਦਾ ਕਿ ਰਾਜਨੀਤਿਕ ਅਸਰ ਰਸੂਖ ਵਾਲਾ ਵਿਅਕਤੀ ਸੀ, ਪਰ ਇਸ ਨੇ ਉਸਦੀ ਛਵੀ ਇੰਨੀ ਖਰਾਬ ਕੀਤੀ ਕਿ ਉਸਨੂੰ ਮਾਨਸਿਕ ਤੌਰ 'ਤੇ ਇੰਨਾ ਬਿਮਾਰ ਕੀਤਾ ਕਿ ਉਹਨੂੰ ਦਿਮਾਗੀ ਦੌਰੇ ਪੈਣ ਲੱਗ ਪਏ ਅਤੇ ਜਿਸ ਦਾ ਇਲਾਜ ਮਾਨਯੋਗ ਸਿਵਲ ਹਸਪਤਾਲ ਪਹਿਲਾਂ ਬਾਬੇ ਬਕਾਲੇ ਚੱਲਦਾ ਸੀ ਜਿੱਥੇ ਉਹਦੀ ਹਾਲਤ ਨੂੰ ਗੰਭੀਰ ਵੇਖਦਿਆਂ ਉਹਨੂੰ ਗੁਰੂ ਨਾਨਕ ਦੇਵ ਹਸਪਤਾਲ ਰੈਫਰ ਕਰ ਦਿੱਤਾ, ਜਿੱਥੇ ਮਨਰੋਗਾਂ ਦੇ ਜਿਹੜੇ ਡਾਕਟਰ ਨੇ ਉਹਦਾ ਇਲਾਜ ਕਰ ਰਹੇ ਨੇ ਅਤੇ ਪ੍ਰਾਈਵੇਟ ਡਾਕਟਰ ਵੀ ਉਸਦਾ ਇਲਾਜ ਕਰ ਰਹੇ ਨੇ, ਜੋ ਕਿ ਅੱਜ ਹਾਲਾਤ ਤੁਸੀਂ ਆਪ ਖੁਦ ਦੇਖ ਸਕਦੇ ਹੋ ਕਿ ਦੋਸ਼ੀ ਦੀ ਹਾਲਾਤ ਹੋ ਚੁੱਕੀ ਆ ਕਿ ਉਹ ਆਪਣੇ ਪੈਰਾਂ 'ਤੇ ਖੜਾ ਵੀ ਨਹੀਂ ਹੋ ਸਕਦਾ। ਪੁਲਿਸ ਨੂੰ ਦੱਸਿਆ ਜੀ ਇਸ ਬਾਰੇ? ਹਾਂਜੀ ਹਾਂਜੀ, ਮਾਨਯੋਗ SSP ਸਾਹਿਬ ਨੇ ਜਿਹੜੀ ਆ 26-3-2019 ਨੂੰ ਇਸ ਦੀ ਦਰਖਾਸਤ ਦਿੱਤੀ, ਜੋ ਕਿ ਚੌਂਕੀ ਬਾਬਾ ਬਕਾਲਾ ਦੇ ਪਾਸ ਹੈ ਅਤੇ ਕਾਫੀ ਦਿਨ ਬੀਤਣ ਦੇ ਬਾਅਦ ਵੀ ਜਿਹੜੀ ਤਫਤੀਸ਼ ਹੋਣ ਦੇ ਬਾਵਜੂਦ ਮੁਕੱਦਮਾ ਨਹੀਂ ਦਰਜ ਹੋ ਰਿਹਾ, ਕਿਉਂਕਿ ਦੋਸ਼ੀ ਜਿਹੜਾ ਹੈ ਇੱਕ ਰਾਜਨੀਤਿਕ ਅਸਰ ਰਸੂਖ ਵਾਲਾ ਵਿਅਕਤੀ ਹੈ ਅਤੇ ਮੌਜੂਦਾ ਸਰਕਾਰ ਦਾ ਸ਼ਾਇਦ ਉਹ ਮੇਰੇ ਖਿਆਲ ਨਾਲ ਕੋਈ ਨੁਮਾਇੰਦਾ ਹੈ। ਇਸ ਕਰਕੇ ਪ੍ਰਸ਼ਾਸਨ ਅੱਗੇ ਮੰਗ ਹੈ ਕਿ ਜਲਦ ਤੋਂ ਜਲਦ ਮੁਕੱਦਮਾ ਦਰਜ ਕੀਤਾ ਹੈ, ਜੇ ਨਹੀਂ ਹੁੰਦਾ ਇਨਸਾਫ ਤਾਂ ਫਿਰ 7 ਦਿਨਾਂ ਬਾਅਦ ਸਾਡੀ ਸਾਰੀ ਜਿਹੜੀ ਸੰਸਥਾਵਾਂ ਹੈ, ਵਾਲਮੀਕੀ ਭਾਈਚਾਰੇ ਦੀ ਜਿੰਨੀਆਂ ਵੀ ਸੰਸਥਾ ਜਥੇਬੰਦੀਆਂ ਨੇ ਉਹ ਨੈਸ਼ਨਲ ਹਾਈਵੇ ਬੰਦ ਕਰਨਗੀਆਂ। ਹਾਂਜੀ ਸਰ ਜੀ, ਸਰ ਕੀ ਮਸਲਾ ਹੈ? ਬਲਜੀਤ ਕੌਰ ਪਤਨੀ ਨਿਰਮਲ ਸਿੰਘ ਨੇ ਦਰਖਾਸਤ ਦਿੱਤੀ ਹੈ SSP ਸਾਹਿਬ ਅਤੇ ਉਹਦੇ ਘਰਦੇ ਨੂੰ, ਪਤੀ ਉਹਦੇ ਨੂੰ ਨਿਰਮਲ ਸਿੰਘ ਨੂੰ ਜਿਹੜਾ ਮੈਂਟਲ ਟੋਰਚਰ ਕੀਤਾ, ਜਿਸ ਬਲਵਿੰਦਰ ਸਿੰਘ ਪੁੱਤਰ ਭਜਨ ਸਿੰਘ ਵਾਸੀ ਖਲਚੀਆਂ ਨੇ, ਜਿਹੜੀ ਅਸੀਂ ਇਨਕੁਆਇਰੀ ਲਈ ਚੌਂਕੀ ਇੰਚਾਰਜ ਬਾਬਾ ਬਕਾਲਾ ਨੂੰ ਮਾਰ ਕੀਤੀ ਹੈ। ਇਨਕੁਆਇਰੀ ਤੋਂ ਬਾਅਦ ਜਿਹੜੀ ਸਾਰੀ ਜਿਹੜੀ ਤਫਤੀਸ਼ ਤੋਂ ਬਾਅਦ ਜੋ ਬਣਦੀ ਕਾਰਵਾਈ ਕੀਤੀ ਜਾਵੇ। ਉਹਨਾਂ ਜੀ ਇਹ 'ਚ ਆਡੀਓ ਵੀਡੀਓ ਵੀ ਵਾਇਰਲ ਹੋਈ ਹੈ ਸੋਸ਼ਲ ਮੀਡੀਆ ਦੇ ਵਿੱਚ? ਹਾਂਜੀ, ਆਡੀਓ ਵਿੱਚ ਮੈਂ ਸੁਣੀ ਹੈ ਆਡੀਓ, ਉਹਦੇ 'ਚ ਵੀ ਉਹਦੇ ਖਿਲਾਫ ਉਹਨੇ ਗਲਤ ਐਲੀਗੇਸ਼ਨ ਲਾਇਆ, ਉਹਦੀ ਵੀ ਇਨਕੁਆਇਰੀ ਕਰ ਰਿਹਾ। ਹੁਣ ਹਾਲਾਤ ਦੇਖੇ ਜੀ ਬੰਦੇ ਦੇ ਇਸ ਤਰ੍ਹਾਂ ਦੇ? ਹਾਂਜੀ ਦੇਖਿਆ, ਬਿਮਾਰ ਹੈ ਜੀ, ਐਂਬੂਲੈਂਸ ਦੇ ਵਿੱਚ।
ਉਹਨੂੰ ਬੱਤਾ ਵੀ ਹੋਇਆ ਸੀ ਮਸਲੇ ਨਾਲ। ਠੀਕ ਠੀਕ।